Hello students, very good morning. Today we are going to discuss a very basic concept of taxonomy of education objectives. ਸਭ ਤੋਂ ਪਹਿਲਾਂ ਅਸੀਂ ਇਸ ਕੋਟ ਨੂੰ ਜਿਹੜਾ ਹੈ ਉਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਰਾਈਟਰ ਦਾ ਮੈਸੇਜ ਹੈ ਕਿ ਮਾਈਂਡ ਇਜ਼ ਨਾਟ ਅ ਵੈਸਲ ਟੂ ਬੀ ਫਿਲਡ ਬਟ ਅ ਫਾਇਰ ਟੂ ਬੀ ਇਗਨਾਈਟ। ਮਤਲਬ ਕਿ ਟੀਚਰ ਨੂੰ ਇਹ ਸਮਝਣਾ ਹੋਵੇਗਾ ਕਿ ਬੱਚੇ ਦਾ ਬ੍ਰੇਨ ਕੋਈ ਇਸ ਤਰ੍ਹਾਂ ਦਾ ਖਾਲੀ ਬਰਤਨ ਨਹੀਂ ਹੈ ਜਿਸ ਵਿੱਚ ਤੁਸੀਂ ਇਨਫੋਰਮੇਸ਼ਨ, ਅੰਕੜੇ, ਫਿਗਰਸ ਜਾਂ ਕਿਸੇ ਤਰ੍ਹਾਂ ਦਾ ਕੋਈ ਮਟੀਰੀਅਲ ਜਿਹੜਾ ਹੈ ਉਸ ਨੂੰ ਭਰਨਾ ਹੈ। ਇਹ ਇਸ ਤਰ੍ਹਾਂ ਦਾ ਮਟੀਰੀਅਲ ਹੈ ਜਿਸ ਨੂੰ ਕਿ ਤੁਹਾਨੂੰ ਐਕਟਿਵ ਕਰਨਾ ਹੈ ਤਾਂ ਕਿ ਉਹ ਆਪਣੇ ਐਫਰਟਸ ਦੇ ਨਾਲ, ਆਪਣੇ ਲੌਜਿਕ ਦੇ ਨਾਲ, ਆਪਣੇ ਲਰਨਿੰਗ ਪ੍ਰੋਸੈਸ ਨੂੰ ਯੂਜ਼ ਕਰਦੇ ਹੋਏ ਜਿਹੜਾ ਹੈ ਨਵੀਂ ਜਾਣਕਾਰੀ ਜਿਹੜੀ ਹੈ ਉਸ ਨੂੰ ਜਾਂ ਨਵਾਂ ਗਿਆਨ ਜਿਹੜਾ ਹੈ ਉਸ ਨੂੰ ਅਰਜਿਤ ਕਰ ਸਕੇ। ਸੈਕੰਡ ਕੋਟ ਜਿਹੜੀ ਹੈ ਅਨੋਨ ਵੱਲੋਂ ਦਿੱਤੀ ਗਈ, ਇਹ ਵੀ ਇੱਕ ਬਹੁਤ ਹੀ ਸੁੰਦਰ ਮੈਸੇਜ ਦੇਣ ਦੀ ਕੋਸ਼ਿਸ਼ ਹੈ ਕਿ ਜਿਹੜਾ a turtle makes a progress when it sticks its neck out। ਟੀਚਰ ਲਈ ਇੱਕ ਸੰਦੇਸ਼ ਹੈ ਕਿ ਕੋਈ ਵੀ ਬੱਚਾ ਉਦੋਂ ਤੱਕ ਨਹੀਂ ਸਿੱਖ ਸਕੇਗਾ ਜਦੋਂ ਤੱਕ ਕਿ ਅਸੀਂ ਉਸ ਲਈ ਸਿੱਖਣ ਦਾ ਇੱਕ ਇਨਵਾਇਰਨਮੈਂਟ, ਇੱਕ ਕੰਡੀਸ਼ਨ, ਇੱਕ ਪ੍ਰੀ ਕੰਡੀਸ਼ਨ ਜਿਹੜੀ ਹੈ ਉਸ ਨੂੰ ਤਿਆਰ ਨਹੀਂ ਕਰਦੇ। ਇਸ ਲਈ ਟੀਚਰ ਦਾ ਰੋਲ ਜਿਹੜਾ ਹੈ ਉਹ ਇੱਕ ਮੋਟੀਵੇਟਰ ਦਾ, ਇੱਕ ਫੈਸਿਲੀਟੇਟਰ ਦਾ ਔਰ ਇੱਕ ਗਾਈਡ ਔਰ ਹੈਲਪਰ ਦਾ ਰਹੇਗਾ, ਜਿਹੜਾ ਕਿ ਸਟੂਡੈਂਟ ਨੂੰ ਜਿਹੜਾ ਹੈ ਲਰਨਿੰਗ ਦੇ ਲਈ ਆਪਣੇ ਸੈਲਫ ਐਫਰਟਸ, ਆਪਣੇ ਇਨੀਸ਼ੀਏਸ਼ਨ, ਆਪਣੇ ਜਿਹੜਾ ਹੈ ਯਤਨਾਂ ਨਾਲ ਸਿੱਖਣ ਦੀ ਜਿਹੜੀ ਹੈ ਉਹ ਚਿਟਕ ਲਗਾਏਗਾ, ਤਾਂ ਹੀ ਉਹ ਸਿੱਖ ਸਕੇਗਾ। ਅਸੀਂ ਉਸ ਨੂੰ ਸਿੱਖਣ ਲਈ ਤਿਆਰ ਕਰਨਾ ਹੈ, ਸਿਖਾਉਣਾ ਨਹੀਂ ਹੈ। ਜੇਕਰ ਸਾਨੂੰ ਇਹ ਸਮਝਣਾ ਹੋਵੇ ਕਿ ਟੀਚਿੰਗ ਲਰਨਿੰਗ ਪ੍ਰੋਸੈਸ ਕਿਵੇਂ ਕੰਮ ਕਰਦਾ ਹੈ ਤਾਂ ਇਸ ਲਈ ਸਾਨੂੰ ਸਭ ਤੋਂ ਪਹਿਲਾਂ ਇਹ ਸਮਝਣਾ ਹੋਏਗਾ ਕਿ ਇਸ ਪ੍ਰੋਸੈਸ ਵਿੱਚ ਸਾਡੇ ਕੋਲ ਇਨਪੁਟ ਔਰ ਪ੍ਰੋਸੈਸ ਕੀ ਹੈ ਜੋ ਕਿ ਆਊਟਪੁੱਟ ਇਨਸ਼ੋਰ ਕਰਦਾ ਹੈ। ਤਾਂ ਅਸੀਂ ਇਨਪੁਟਸ ਨੂੰ ਜਦੋਂ ਦੇਖਦੇ ਹਾਂ ਕਿ ਤਿੰਨ ਤਰ੍ਹਾਂ ਦੇ ਇੰਗਰੀਡੀਐਂਟਸ ਸਾਡੇ ਇਨਪੁਟ ਦੇ ਤੌਰ 'ਤੇ ਟੀਚਿੰਗ ਲਰਨਿੰਗ ਪ੍ਰੋਸੈਸ ਵਿੱਚ ਯੂਜ਼ ਕੀਤੇ ਜਾਂਦੇ ਨੇ, ਜਿਨ੍ਹਾਂ ਵਿੱਚ ਸਭ ਤੋਂ ਇੰਪੋਰਟੈਂਟ ਰਹਿੰਦਾ ਹੈ ਪਿਊਪਲ ਮੀਨ ਸਟੂਡੈਂਟ, ਵਿਦਿਆਰਥੀ, ਔਰ ਅਸੀਂ ਉਸ ਵਿਦਿਆਰਥੀ ਉੱਪਰ ਕੰਟੈਂਟ ਜਿਹੜਾ ਹੈ ਉਸ ਨਾਲ ਕੰਮ ਕਰਦੇ ਹਾਂ ਔਰ ਸਾਡਾ ਜਿਹੜਾ ਏਮ ਹੈ ਉਹ ਪਹਿਲਾਂ ਤੋਂ ਜਿਹੜੇ ਪ੍ਰੀਫਿਕਸਡ ਆਬਜੈਕਟਿਵ ਨੇ ਉਹਨਾਂ ਨੂੰ ਅਟੇਨ ਕਰਨਾ ਹੈ। ਤਾਂ ਟੀਚਰ ਜਦੋਂ ਟੀਚਿੰਗ ਲਰਨਿੰਗ ਪ੍ਰੋਸੈਸ ਵਿੱਚ ਸ਼ਾਮਲ ਹੁੰਦਾ ਹੈ ਤਾਂ ਉਸ ਕੋਲ ਕੰਟੈਂਟ ਔਰ ਆਬਜੈਕਟਿਵ ਹੁੰਦੇ ਹਨ ਔਰ ਪਿਊਪਲ ਉਸ ਦੇ ਨਾਲ ਇਸ ਪ੍ਰੋਸੈਸ ਦਾ ਪਾਰਟ ਬਣਦਾ ਹੈ। ਔਰ ਪ੍ਰੋਸੈਸ ਦੇ ਵਿੱਚ ਅਸੀਂ ਆਪਣੇ ਮੈਥਡਸ, ਆਪਣੀਆਂ ਸਟ੍ਰੈਟੇਜੀਜ਼ ਔਰ ਆਪਣੇ ਐਨਵਾਇਰਨਮੈਂਟ ਦੇ ਥਰੂ ਇੰਸਟਰਕਸ਼ਨਲ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਜਿਹੜਾ ਹੈ ਸਟੂਡੈਂਟ 'ਤੇ ਕੰਮ ਕਰਦੇ ਹਾਂ ਔਰ ਸਾਡਾ ਏਮ ਜਿਹੜਾ ਹੈ ਉਹ ਐਜੂਕੇਸ਼ਨ ਦਾ ਬੇਸਿਕ ਡੈਫੀਨੇਸ਼ਨ ਹੈ ਕਿ ਵੀ ਵਾਂਟ ਮੋਡੀਫਿਕੇਸ਼ਨ ਇਨ ਬਿਹੇਵੀਅਰ। ਜਦੋਂ ਅਸੀਂ ਆਊਟਪੁੱਟ ਦੇਖਦੇ ਹਾਂ ਤਾਂ ਸਟੂਡੈਂਟ ਜਿਹੜਾ ਹੈ ਉਸ ਦੀ ਪਰਸਨੈਲਿਟੀ ਦੀਆਂ ਤਿੰਨੋਂ ਡੋਮੇਨ ਦੇ ਵਿੱਚ ਅਸੀਂ ਕੁਝ ਚੇਂਜ ਲੈ ਕੇ ਆਉਣਾ ਚਾਹੁੰਦੇ ਹਾਂ ਔਰ ਉਹ ਚੇਂਜ ਰਿਕਗਨੀਸ਼ਨ 'ਚ, ਅਕੈਡਮਿਕ ਅਚੀਵਮੈਂਟ ਦੇ ਰੂਪ ਵਿੱਚ ਔਰ ਜਿਹੜਾ ਹੈ ਅਫੈਕਸ਼ਨ ਦੇ ਵਿੱਚ ਜਿਹੜੀ ਸਾਡੀ ਹੈ ਉਹ ਮੋਡੀਫਿਕੇਸ਼ਨ ਆਫ ਬਿਹੇਵੀਅਰ ਇਨ ਦਾ ਫਾਰਮ ਆਫ ਐਟੀਟਿਊਡ, ਬਿਲੀਵ ਐਂਡ ਫੇਥ ਉਹਦੇ ਵਿੱਚ ਹੈ। ਔਰ ਦੂਸਰੇ ਪਾਸੇ ਅਸੀਂ ਜਿਹੜੀ ਕੰਪੀਟੈਂਸ ਡਿਵੈਲਪ ਕਰਨਾ ਚਾਹੁੰਦੇ ਹਾਂ ਦੈਟ ਇਜ਼ ਅ ਪਾਰਟ ਆਫ ਸਾਈਕੋਮੋਟਰ, ਉਸ ਵਿੱਚ ਅਸੀਂ ਸਕਿੱਲ ਡਿਵੈਲਪਮੈਂਟ ਦੀ ਜਾਂ ਹੈਂਡ ਔਨ ਜਿਹੜੀ ਹੈ ਐਕਸਰਸਾਈਜ਼ ਜਾਂ ਹੈਂਡ ਔਨ ਪ੍ਰੈਕਟਿਸਿਸ ਜਿਹੜੀ ਨੇ ਉਹਨਾਂ ਦੀ ਗੱਲ ਕਰਦੇ ਹਾਂ। ਤਾਂ ਮੋਡੀਫਿਕੇਸ਼ਨ ਆਫ ਬਿਹੇਵੀਅਰ ਜਿਹੜਾ ਅਸੀਂ ਸਟੂਡੈਂਟ ਦਾ ਅਲਟੀਮੇਟ ਗੋਲ ਜਿਹੜਾ ਹੈ ਅਚੀਵ ਕਰਨਾ ਹੈ ਉਹ ਅਸੀਂ ਉਸਦੀ ਓਵਰਆਲ ਪਰਸਨੈਲਿਟੀ ਮੀਨ 3 ਡੋਮੇਨ 'ਚ ਜਿਹੜਾ ਹੈ ਉਹ ਇੰਸ਼ੋਰ ਕਰਨਾ ਹੁੰਦਾ ਹੈ। ਉਸ ਲਈ ਸਾਨੂੰ ਆਪਣੇ ਟਾਰਗੇਟ ਜਿਹੜੇ ਹੈ ਉਹ ਸੈੱਟ ਕਰਨੇ ਹੈ, ਪਰ ਉਹ ਟਾਰਗੇਟ ਸੈੱਟ ਕਰਨ ਦੀ ਜਿਹੜੀ ਹੈ ਇੱਕ ਜਿਹੜਾ ਹੈ ਪੈਟਰਨ ਹੋਏਗਾ। ਉਸ ਟਾਰਗੇਟ ਨੂੰ ਸੈੱਟ ਕਰਨ ਦੇ ਲਈ ਵੀ ਸਾਡੇ ਕੋਲ ਇੱਕ ਸਟ੍ਰੈਟੇਜੀ ਹੈ ਜਿਸ ਨੂੰ ਅਸੀਂ ਟੈਕਸੋਨਮੀ ਆਫ ਲਰਨਿੰਗ ਆਬਜੈਕਟਿਵਸ ਆਖਦੇ ਹਾਂ। ਅਸੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਜਿਹੜਾ ਹੈ ਟੈਕਸੋਨਮੀ ਕੀ ਹੁੰਦੀ ਹੈ। Taxonomy is a word derived from two Greek words
norm mean law. mean taxonomy जो है ये एक तरह नाल एक प्रैक्टिस ऑफ लॉ है ਜਿਹੜੀ कि असी साइंसिस ऑफ क्लासिफिकेशन ਜਾਂ ਅਸੀਂ ਵਸਤਾਂ ਪਦਾਰਥਾਂ ਵਿਚਾਰਾਂ ਜਾਂ ਜਿਹੜੀਆਂ ਕਰੈਕਟਰਿਸਟਿਕਸ ਨੇ ਉਹਨਾਂ ਨੂੰ ਕਲਾਸੀਫਾਈ ਕਰਨ ਦੇ ਲਈ ਵਰਤਦੇ ਹਾਂ। ਜਿਵੇਂ ਕਿ ਅਸੀਂ ਇਸ ਨੂੰ ਸਮਝਣਾ ਹੋਵੇ ਤਾਂ ਅਸੀਂ ਕਹਿੰਦੇ ਹਾਂ ਕਿ ਸਿੰਪਲ ਵਰਡਸ ਟੈਕਸੋਨਮੀ ਮੀਨ ਕਲਾਸੀਫਿਕੇਸ਼ਨ ਔਰ ਇਨ biological sciences we have classification of flora and fauna. In social sciences we have classification human species, early man to the modern man, and in the similar way in education process we have classification of thinking pattern of human being. एक होर एग्जाम्पल के थ्रू असी इस होर बैटर वे नाल समझण की एक कोशिश करते हैं। जिवें कि एक टैक्सोनमी ऑफ फौना है जिहड़ी कि जिहड़ा बायोलॉजिकल साइंसिस जिहड़ियां उन्हां विच यूज़ की जाती है। तो तुसीं देखोगे कि साडे कोल जिहड़ी सब तो वड्डी जिहड़ी हायरार्की ऑर्डर है उसनूं असीं किंगडम आखदे हां। किंगडम जिहड़ा है वो एनिमलिया मीन पूरे एनिमल जिहड़ा है वर्ड उसनूं डिफाइन करता है और ਉਹਦੇ ਵਿੱਚ हर तरह के एनिमल भावें वो ऑन अर्थ ऑन अंडर वाटर ਜਾਂ ਕਿਸੇ ਵੀ ਤਰ੍ਹਾਂ ਨਾਲ ਦੇ ਜਿਹੜੇ ਹੈ ਲਿਵਿੰਗ ਆਰਗਨ ਨੇ ਉਹਨਾਂ ਸਾਰਿਆਂ ਨੂੰ ਅਸੀਂ ਇਸ ਵਿੱਚ ਸ਼ਾਮਿਲ ਕਰਦੇ ਹਾਂ। ਔਰ ਉਸ ਦਾ ਸੈਕੰਡ ਆਰਡਰ ਜਿਹੜਾ ਕਲਾਸੀਫਿਕੇਸ਼ਨ ਹੈ ਉਸ ਨੂੰ ਅਸੀਂ ਫਾਈਲਮ ਆਖਦੇ ਹਾਂ। ਫਾਈਲਮ 'ਚ ਅਸੀਂ ਉਹਨਾਂ ਐਨੀਮਲਸ ਨੂੰ ਸ਼ਾਮਿਲ ਕਰਦੇ ਹਾਂ ਜਿਨ੍ਹਾਂ ਵਿੱਚ ਕੌਰਡ ਹੈ, ਜਿਨ੍ਹਾਂ ਵਿੱਚ ਸਪਾਈਨਲ ਕੌਰਡ ਹੈ। ਉਹਨਾਂ ਦੀ ਅੱਗੋਂ ਕਲਾਸੀਫਿਕੇਸ਼ਨ ਜਿਹੜੀ ਹੈ ਉਹ ਦੋ ਤਰ੍ਹਾਂ ਨਾਲ ਜਿਹੜੀ ਹੈ ਤਿੰਨ ਤਰ੍ਹਾਂ ਨਾਲ ਕੀਤੀ ਜਾਂਦੀ ਹੈ, ਜਿਨ੍ਹਾਂ ਵਿੱਚ ਮਮਲਸ ਨੇ, ਜਿਨ੍ਹਾਂ ਵਿੱਚ ਰੈਪਟਾਈਲਸ ਨੇ, ਜਿਨ੍ਹਾਂ ਵਿੱਚ ਅਦਰਸ ਨੇ। ਤਾਂ ਅਸੀਂ ਇਸ ਤਰ੍ਹਾਂ ਨਾਲ ਜਿਹੜਾ ਹੈ ਉਹਨਾਂ ਐਨੀਮਲਸ ਨੂੰ ਹੀ ਲਵਾਂਗੇ ਜਿਨ੍ਹਾਂ 'ਚ ਸਿਰਫ ਸਪਾਈਨਲ ਕੌਰਡ ਹੈ। ਅਗਲੀ ਜਿਹੜੀ ਇਹਦੇ ਵਿੱਚ ਆਰਡਰ ਬਣਦਾ ਹੈ ਦੈਟ ਇਜ਼ ਅਬਾਊਟ ਕਲਾਸ। ਕਲਾਸ ਮੀਨ ਇਜ਼ ਅ ਕੈਟਾਗਰੀ ਆਫ which distinguish these animals from other like the mammals. Mammals are those type of animals which give birth to their offsprings and feed them that milk. ਤਾਂ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਐਨੀਮਲ ਅਸੀਂ ਉਹਨਾਂ ਨੂੰ ਮਮਲਸ ਦੀ ਕੈਟਾਗਰੀ ਕਲਾਸ ਵਿੱਚ ਰੱਖਦੇ ਹਾਂ। ਔਰ ਉਸ ਤੋਂ ਅਗਲਾ ਆਰਡਰ ਜਿਹੜਾ ਹੈ ਉਹ ਉਹਨਾਂ ਨੂੰ ਇੱਕ ਹੋਰ ਸਬ ਡਿਵੀਜ਼ਨ ਵਿੱਚ ਕਲਾਸੀਫਾਈ ਕਰਦਾ ਹੈ ਦੈਟ ਇਜ਼ ਕਾਰਨੀਵਰ, ਹਰਬੀਵਰ ਔਰ ਓਮਨੀਵਰ। ਦੈਟ ਮੀਨ ਉਹ ਜਿਹੜੇ ਹੈ ਪਲਾਂਟਸ 'ਤੇ ਸਰਵਾਈਵ ਕਰਦੇ ਆ, ਉਹ ਫਲੈਸ਼ ਔਰ ਸਕਿਨ 'ਤੇ ਸਰਵਾਈਵ ਕਰਦੇ ਆ, ਜਾਂ ਉਹ ਬੋਥ ਜਿਹੜੇ ਹੈ ਉਹਨਾਂ ਨੂੰ ਇੰਟਿਕ ਦੇ ਰੂਪ ਵਿੱਚ ਲੈਂਦੇ ਆ। ਔਰ ਉਸ ਤੋਂ ਅਗਲੀ ਜਿਹੜੀ ਅਸੀਂ ਕਲਾਸੀਫਿਕੇਸ਼ਨ ਦੇਖਦੇ ਹਾਂ ਉਸ ਨੂੰ ਅਸੀਂ ਆਖਦੇ ਹਾਂ ਫੈਮਿਲੀ। ਤਾਂ ਫਲੀਡੇ ਮੀਨ ਦਾ ਫੈਮਿਲੀ ਆਫ ਕੈਟਸ। ਜਿਵੇਂ ਅਸੀਂ ਕਿੱਥੇ ਦਿਖਾਇਆ ਹੈ ਪੈਂਥਰ ਹੈ ਜੋ ਇਹ ਕੈਟ ਫੈਮਿਲੀ ਦਾ ਮੈਂਬਰ ਹੈ। ਔਰ ਇਸ ਵਿੱਚ ਹੋਰ ਮੈਂਬਰਸ ਜਿਨ੍ਹਾਂ ਵਿੱਚ ਲਾਇਨ ਹੈ, ਜਿਨ੍ਹਾਂ ਵਿੱਚ ਜਿਹੜਾ ਹੈ ਟਾਈਗਰ ਹੈ, ਜਿਨ੍ਹਾਂ ਵਿੱਚ ਜਿਹੜਾ ਹੈ ਜੈਗੁਅਰ ਹੈ, ਅਸੀਂ ਇਹਨਾਂ ਨੂੰ ਸ਼ਾਮਿਲ ਕਰਦੇ ਹਾਂ। ਉਹਨਾਂ ਦੀ ਉਸੇ ਫੈਮਿਲੀ ਦਾ ਇੱਕ ਮੈਂਬਰ ਜਿਹੜਾ ਹੈ ਉਹ ਪੈਂਥਰ ਹੈ। ਜਦੋਂ ਅਸੀਂ ਇਸ ਦਾ ਜੈਨੇਸਿਸ ਜਾਂ ਜਿਸ ਦੀ ਜਾਤੀ ਦੀ ਗੱਲ ਕਰਦੇ ਹਾਂ ਤਾਂ ਇਹ ਇੱਕ ਪੈਂਥਰ ਹੈ। ਔਰ ਪੈਂਥਰ ਜਿਹੜਾ ਹੈ ਇਸ ਦੀ ਇੱਕ ਸਪੈਸੀਫਿਕੇਸ਼ਨ ਹੈ, ਇਸ ਦੀ ਇੱਕ ਸਪੀਸੀਜ਼ ਹੈ ਜਿਹੜੀ ਕਿ ਪੈਰਾਡਸ ਹੈ। ਪੈਰਾਡਸ ਦਾ ਮਤਲਬ ਹੈ ਹੂ ਇਜ਼ ਮਾਸਟਰਿੰਗ ਐਜ਼ ਅ ਕਲਾਈਂਬਰ। ਔਰ ਇਹ ਕਿਸੇ ਵੀ ਚੀਜ਼ ਉੱਪਰ, ਕਿਸੇ ਦਰਖਤ 'ਤੇ, ਕਿਸੇ ਹਾਈਟਸ 'ਤੇ ਕਲਾਈਮ ਕਰਨ ਦੀ ਜਿਹੜੀ ਹੈ ਕੈਪੇਬਿਲਿਟੀ ਰੱਖਦੀ ਹੈ। ਤਾਂ ਇਸ ਤਰ੍ਹਾਂ ਨਾਲ ਅਸੀਂ ਜਿਹੜੀ ਹੈ ਇਹ ਫੌਨਾ ਜਿਹੜਾ ਹੈ ਉਸ ਦੀ ਕਲਾਸੀਫਿਕੇਸ਼ਨ ਨੂੰ ਦੇਖਦੇ ਹਾਂ। ਤਾਂ ਇਸੇ ਤਰ੍ਹਾਂ ਨਾਲ ਸਾਡੇ ਕੋਲ ਜਿਹੜਾ ਹੈ ਬਹੁਤ ਸਾਰੇ ਸਕੋਲਰਸ ਨੇ। ਹਿਊਮਨ ਜਿਹੜਾ ਹੈ ਉਸਦੇ ਲਰਨਿੰਗ ਪੈਟਰਨ ਔਰ ਉਸਦੇ ਜਿਹੜੇ ਹੈ ਲਰਨਿੰਗ ਲੈਵਲ ਹੈ ਜਾਂ ਥਿੰਕਿੰਗ ਜਿਹੜਾ ਪੈਟਰਨ ਹੈ ਉਸ ਨੂੰ ਉਸਦੀ ਹਾਇਰਾਰਕੀ ਦੇ ਆਰਡਰ ਦੇ ਉੱਪਰ ਕਲਾਸੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਅਸੀਂ ਜਿਹੜਾ ਹੈ ਆਬਜੈਕਟਿਵ ਆਫ ਟੈਕਸੋਨਮੀ ਆਫ ਆਬਜੈਕਟਿਵਸ ਦੇ ਤੌਰ ਦੇ ਉੱਪਰ ਜਾਣਦੇ ਹਾਂ। ਅਸੀਂ ਇਸ ਨੂੰ ਹੋਰ ਥੋੜ੍ਹਾ ਐਗਜ਼ਾਮਪਲ ਨਾਲ ਕਲੀਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਕੱਲ੍ਹ ਸਾਡੇ ਕੋਲ ਸੋਸ਼ਲ ਮੀਡੀਆ ਹੈ ਜਿਸ ਨੂੰ ਅਸੀਂ ਫੋਕੋਨੋਮੀ ਦੇ ਨਾਮ ਨਾਲ ਇੱਕ ਟੈਕਸੋਨਮੀ ਦੇ ਵਿੱਚ ਕਲਾਸੀਫਾਈ ਕਰਦੇ ਹਾਂ। ਇਹਨਾਂ ਵਿੱਚ ਕਾਫੀ ਸਾਰਾ ਕੁਛ ਹੈ, ਜਿਨ੍ਹਾਂ ਵਿੱਚ ਹੈ ਸੋਸ਼ਲ ਮੀਡੀਆ ਹੈ, ਜਿਨ੍ਹਾਂ ਵਿੱਚ ਜਿਹੜਾ ਹੈ ਡਿਜੀਟਲ ਮੀਡੀਆ ਹੈ, ਜਿਨ੍ਹਾਂ ਵਿੱਚ ਜਰਨਲਿਜ਼ਮ ਹੈ, ਜਿਨ੍ਹਾਂ ਵਿੱਚ ਨੈਟਵਰਕਿੰਗ ਮੀਡੀਆ ਹੈ, ਜਿਨ੍ਹਾਂ ਵਿੱਚ ਜਿਹੜਾ ਹੈ ਇਨਫੋਰਮੇਸ਼ਨ ਮੀਡੀਆ ਹੈ ਅਤੇ ਪਬਲਿਕ ਡੋਮੇਨ ਹੈ। ਔਰ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਕਲਾਸੀਫਿਕੇਸ਼ਨ ਹੈ ਉਹ ਡਿਫਰੈਂਟ ਟਾਈਪ ਆਫ ਜਿਹੜੇ ਸੋਸ਼ਲ ਪਲੇਟਫਾਰਮ ਉਹਨਾਂ ਨੂੰ
ਅਸੀਂ ਕਲਾਸੀਫਾਈ ਕਰ ਸਕਦੇ ਹਾਂ। ਔਰ ਸਿਮਿਲਰ ਵੀ ਹੈਵ ਅ classification of drinkable products, that is known as ontology. Ontology is a classification of different type of beverages on the basis of different characteristics. The major three are non-alcoholic, alcoholic, and sparkling. When we subdivide the non-alcoholic, we have a three type of division. One is the hot herbal tea, second is the caffeine, and mineral water. Caffeine has two subdivisions, that is coffee and cola, but mineral water and hot herbal tea don't have any subdivisions. Similar, we have sparkling, which have mineral water as well as champagne. But in alcoholic, we have number of that subdivisions on the basis of their ingredients, as we have a wine made from grapes, we have a beer made from grains, we have a champagne which is a blender of both, and similar we have alcohols which are that based on that alcohol content. In this way, we could classify that human thinking pattern and human learning pattern on the basis of three domains of the human personality. For cognitive domain, we have a thinking style, that is cognition. For affective domain, we have that feeling, emotion, and attitude on the basis of which we could that classify or categorize our students. And on the basis of psychomotor domain, that is a physical or kinetics aspects, in which we classify our student on the basis of their efficiency in their psychomotor skill. These type of classification and of that learning domains was first developed during that 1956 to 1972, when that the famous psychologist Dr. Bloom started doing research in this area. On the basis of three domains of the human personality, three famous psychologists try to develop different type of that objective taxonomy. For cognitive domain, we have a Benjamin Bloom who developed that Bloom taxonomy, which is one of the famous taxonomy in learning objectives. And for the affective domain, we have David Cathode who developed a taxonomy for affective domain. And for the psychomotor domain, we have a taxonomy of Anita Harrow, who tried to classify our learning style in psychomotor domain. In this way, we have different taxonomies for different type of learning domain, which a teacher has to keep in mind while he has to develop or plan his lesson plan for their classes for targeting different behavior of the child. If teacher is well versed in different type of that learning taxonomies, then he or she will be able to plan his lesson in an appropriate way, and he will be able to